ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਜੀ। ਮੈਂ ਹਲੇ ਹੈਗਾ ਟਰੱਕ ਤੇ ਅੱਜ, ਤੇ ਘਰ ਜਾ ਕੇ ਅੱਜ ਮੁੰਡੇ ਨੇ ਜਿਹੜਾ ਮੋਟਰਸਾਈਕਲ ਉਦੋਂ ਖਰੀਦਿਆ ਸੀਗਾ ਬਾਬਰ, ਉਹਦੇ ਆਪਾਂ ਐਗਜ਼ੌਸਟ ਪਾਉਣੇ ਹੈਗੇ ਅੱਜ। ਫੁੱਲ ਐਗਜ਼ੌਸਟ ਨਹੀਂ ਹੈਗਾ, ਬਸ ਸਲਿਪ-ਔਨਸ ਲਏ ਹੈਗੇ ਆ, ਅਨਬੈਫਲਡ ਹੈਗੇ ਆ, ਬੈਫਲ ਤੋਂ ਬਗੈਰ ਆ। ਜਾਲੀਆਂ ਕੱਢੀਆਂ ਉਹਨਾਂ ਚੋਂ ਆਪਾਂ, ਫਿਰ ਬਣਾਉਣੀ ਹੈ ਮੋਟਰਸਾਈਕਲ ਦੀ ਆਵਾਜ਼ ਵਧੀਆ, ਤੇ ਉਹਦੇ ਕਰਕੇ ਤੁਹਾਨੂੰ ਪਤਾ ਫਿਰ ਜਾਲੀਆਂ ਜੂਲੀਆਂ ਕੱਢਣੀਆਂ ਪੈਂਦੀਆਂ। ਤੇ ਮੈਂ ਹੁਣ ਘਰੇ ਜਾ ਕੇ ਬਣਾਉਂਗਾ ਵੀਡੀਓ, ਤੇ ਤੁਹਾਨੂੰ ਫਿਰ ਕਰਾਂਗੇ ਸ਼ੋਅ। ਆਇਓ। ਇੱਕ ਗੱਲ ਮੈਂ ਹੋਰ ਕਰਨੀ ਸੀਗੀ ਆਪਣਾ, ਮੈਂ ਵੈਸੇ ਉੱਦਾਂ ਵੀਡੀਓ ਦੇ ਵਿੱਚ ਕਹਿੰਦਾ ਨਹੀਂ ਹੈਗਾ, ਪਰ ਹੁਣ ਲੱਗਦਾ ਵੀ ਚਲੋ ਕਹਿਣਾ ਚਾਹੀਦਾ ਆ। ਜੇ ਵੀਡੀਓ ਮੇਰੀ ਦੇਖਦੇ ਆ ਤੁਸੀਂ ਤੇ ਤੁਹਾਨੂੰ ਵਧੀਆ ਲੱਗਦੀ ਹੈਗੀ ਆ ਵੀ ਹਾਂਜੀ ਵੀਡੀਓ ਚੰਗੀ ਹੈ, ਤੇ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਚੈਨਲ ਨੂੰ। ਉਹਦੇ ਨਾਲ ਕੀ ਹੁੰਦਾ ਆ, ਆਪਣਾ ਹੌਸਲਾ ਅਫਜ਼ਾਈ ਜੀ ਹੋ ਜਾਂਦੀ ਹੈ ਬੰਦੇ ਦੀ, ਤੇ ਹੋਰ ਟਰਾਈ ਕਰਦਾ ਬੰਦਾ ਵਧੀਆ ਵੀਡੀਓਜ਼ ਪਾਉਣ ਨੂੰ। ਬਾਕੀ ਦੂਜੀ ਗੱਲ ਇਹ ਆ ਵੀ ਇਹ ਤੁਸੀਂ ਨੋਟ ਕਰੋਗੇ, ਮੈਂ ਜਿਹੜੀ ਵੀ ਵੀਡੀਓ ਪਾਊਂਗਾ ਕਦੇ ਵੀ ਕਿਸੇ ਨੂੰ ਡਿਸਕਰੇਜ ਕਰਨ ਲਈ ਨਹੀਂ ਪਾਊਂਗਾ, ਕਦੇ ਵੀ ਕਿਸੇ ਨੂੰ ਲਾਈਕ ਨੈਗੇਟਿਵਿਟੀ ਨਹੀਂ ਮੇਰੀ ਵੀਡੀਓ ਦੇ ਵਿੱਚ ਹੋਊਗੀ। ਜਦੋਂ ਵੀ ਆਪਾਂ ਗੱਲ ਕਰਾਂਗੇ, ਕੋਈ ਵੀ ਵੀਡੀਓ ਪਾਊਂਗਾ ਮੈਂ ਚੜ੍ਹਦੀ ਕਲਾ ਦੀ ਪਾਊਂਗਾ, ਤੇ ਆਪਾਂ ਪੋਜ਼ੀਟਿਵਿਟੀ ਜਿਹੜੀ ਹੈਗੀ ਆ ਉਹ ਸ਼ੇਅਰ ਕਰੂੰਗਾ। ਮੈਂ ਸਿੰਪਲ ਵਲੌਗਸ ਵੀ ਕਰੀ ਜਾਵਾਂਗੇ, ਤੇ ਨਾਲ ਕੁਝ ਨਾ ਕੁਝ ਮੈਂ ਇਨਫੋਰਮੇਸ਼ਨਲ ਵੀ ਸ਼ੇਅਰ ਜ਼ਰੂਰ ਕਰੀ ਜਾਊਂਗਾ, ਕਿਉਂਕਿ 8 ਸਾਲ ਹੋ ਗਏ ਮੈਨੂੰ ਟਰੱਕ ਚਲਾਉਂਦੇ ਨੂੰ। ਮਾੜੀ ਮੋਟੀ ਮੈਨੂੰ ਵੀ ਨੌਲੇਜ ਹੈਗੀ ਆ, ਪਰ ਕੋਈ ਜ਼ਿਆਦਾ ਤਾਂ ਨਹੀਂ ਕਹਿੰਦਾ, ਪਰ ਜਿੰਨੀ ਕੁ ਹੈਗੀ ਆ ਉਨੀ ਕੁ ਮੈਂ ਜ਼ਰੂਰ ਸ਼ੇਅਰ ਕਰੂੰਗਾ ਤੁਹਾਡੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਐਸ ਘੋੜੇ ਦਾ ਐਗਜ਼ੌਸਟ ਸਿਸਟਮ ਚੇਂਜ ਕਰਨ ਲੱਗੇ ਹਾਂ। ਸਾਰਾ ਨਹੀਂ ਚੇਂਜ ਕਰਨਾ, ਉਹ ਪਿੱਛੋਂ ਆਹ ਲੰਮੀਆਂ ਢੋਲਕੀਆਂ ਲਾ ਕੇ, ਲੰਬੇ ਸਲੈਂਸਰ ਲਾ ਕੇ, ਤੇ ਆਪਾਂ ਨੇ ਛੋਟੇ ਪਾਉਣੇ ਹੈਗੇ ਆ। ਛੋਟੇ ਸਲੈਂਸਰ ਪਏ ਆ ਆਮ ਹਲੇ ਹਿਸਾਬ ਨਹੀਂ ਨਾ ਹੈਗਾ ਗਿੰਬਲ ਦਾ। ਆ ਪਿੱਛੇ ਮੇਰਾ ਖਲਾਰਾ ਪਿਆ ਆ, ਇਹਦੇ ਵੱਲ ਤੁਸੀਂ ਧਿਆਨ ਨਹੀਂ ਦੇਣਾ। ਜੇ ਧਿਆਨ ਦੇਣਾ ਤੁਸੀਂ ਤੇ ਉਹ ਦੇ ਦਿਓ। ਆ ਲੈ ਭੈਣ, ਆ ਖਲਾਰੇ ਵੱਲ ਧਿਆਨ ਨਹੀਂ ਦੇਣਾ ਤੁਸੀਂ, ਧਿਆਨ ਦੇਣਾ ਤੇ ਇਹਦੇ ਵੱਲ ਦਿਓ। ਹਾਂ, ਇਹ ਆਪਣੀ ਟਰੈਕ ਹੌਕ ਨੇ ਨਾਮ ਜਿੱਤਿਆ ਸੀਗਾ ਜੱਟ ਸਾਡੀ ਨੇ। ਉਹ ਤੇਰਾ ਫੋਨ ਆਇਆ ਮੇਰੇ ਕੋਲ। ਓਕੇ, ਸੋ ਇਹਨੂੰ ਆਪਾਂ ਰਿਮੂਵ ਕਰਨ ਲਈ ਇੱਥੇ 2 ਕਲੈਂਪ ਹੈਗੇ, ਮੇਰਾ ਹੱਥ ਪਹੁੰਚ ਜਾਵੇ ਉੱਥੇ। ਇੱਥੇ 2 ਕਲੈਂਪ, ਇੱਕ ਇੱਥੇ ਆ, ਕਿੱਥੇ ਆ, ਇੱਕ ਇੱਥੇ ਨਟ ਆ, ਇੱਕ ਆ ਆ, ਤੇ ਇੱਕ ਆ ਆ। 3 ਨਟ ਨੇ ਤੇ 2 ਕਲੈਂਪ ਨੇ, ਜਿਹੜੇ ਆਪਾਂ ਖੋਲ੍ਹਣੇ ਆ। ਖੋਲ ਕੇ ਫਿਰ ਆਪਾਂ ਨੂੰ ਇਹਨਾਂ ਨੂੰ ਲਾਈਕ ਸਲਿਪ ਔਨ ਜਾਈ ਆ, ਜਾਂ ਆਪਾਂ ਨੂੰ ਪਿੱਛੇ ਨੂੰ ਖਿੱਚ ਕੇ ਆਪਾਂ ਨੂੰ ਇਹਨਾਂ ਨੂੰ ਕੱਢ ਲੈਣਾ ਹੈਗਾ। ਤੇ ਨਟ ਹੁਣ ਇਹ ਖੋਲਦੇ ਆਪਾਂ। ਚਾਬੀ ਕਿਤੇ ਓਏ ਨਾ, ਆਹ ਨਟ ਖੋਲ ਲਿਆ ਇੱਕ, ਆਹ ਖੋਲ ਲਿਆ ਦੂਜਾ, ਆਹ ਤੀਜਾ ਖੋਲ ਲਿਆ। ਇਹ ਮਗਰਲੇ ਪਾਸੇ ਖੋਲ੍ਹਣਾ। ਤਿੰਨੇ ਨਟ ਖੋਲਦੇ ਆ ਜੀ ਆਪਾਂ। ਕਲੱਬ ਖੋਲਣੇ ਹੁਣ ਆਪਾਂ ਨੇ। ਦੀਆ ਹੈ ਇਹ ਤੇ ਚਾਬੀ ਨੇ ਧਿਆਨ ਨਾਲ ਪਾਉਣਾ ਪੈਣਾ। ਇਹਨਾਂ ਨੇ ਚਾਬੀ ਨੇ ਖੋਲਣਾ।
ਕਲੈਂਪ ਸਾਰਾ ਖੋਲ੍ਹਣ ਦੀ ਲੋੜ ਨਹੀਂ ਕਿਉਂਕਿ ਉਹ ਤਾਂ ਸਿਰਫ ਆਪਾਂ ਨੇ ਢਿੱਲਾ ਹੀ ਕਰਨਾ ਹੁੰਦਾ, ਮੁੜ ਕੇ ਉਹ ਨਿਕਲ ਆਉਂਦਾ ਹੁੰਦਾ। ਪੈ ਚਾਬੀ ਇਹ ਆ ਭਾਈ ਤਾਂ ਮਾੜਾ ਜਿਹਾ ਢਿੱਲਾ ਹੋ ਗਿਆ। ਬਾਬਾ ਕਰਾ ਹੈਲਪ ਫੜੀ ਇਧਰ ਮੋਰੇ ਫੜੀ, ਮੈਂ ਇੱਕ ਹੱਥ ਨਾਲ ਇਹਨੂੰ ਚੱਕ ਲਾਂ। ਛੇੜਨਾ ਦੇ ਇਹਨੂੰ। ਬਾੜੇ ਓਏ ਤਾੜੀ ਪੈਣ। ਇਹ ਨਾਲੀਆਂ ਇੱਥੇ ਖੜੀਆਂ ਕਰਦੀਆਂ ਆਪਣੇ ਸਾਡੀ ਜੀ ਆ ਗ੍ਰੈਂਡ ਚਰਕੀ ਟਰੈਕ ਆ ਗਈ ਜਿਆਦਾ। ਲੈ ਬਾਬਾ ਉਹਦਾ ਜੁਗਾੜ ਦਿਖਾ ਹੁਣ ਕੀ ਕਰਨਾ ਹੈਗਾ ਆਪਾਂ। ਆਹ ਵਾਲਾ ਨਟ ਖੋਲਣਾ ਪਊਗਾ ਕਿ ਇੱਥੇ ਰਹਿਣਗੀਆਂ ਹੈਂ? ਹਾਂ ਹੈਗਾ ਜੀ ਆਪਣਾ ਜਿਹੜਾ ਸਲਿੱਪ ਆਨ ਐਗਜ਼ੌਸਟ ਆਪਾਂ ਲਿਆਂਦਾ ਹੈ। ਇਹਦੇ ਵਿੱਚ ਹਲੇ ਬੈਫਲਸ ਹੈਗੀਆਂ, ਮੈਂ ਕਹਿੰਦਾ ਬੈਫਲ ਰਹਿ ਗਈਆਂ, ਮੁੰਡਾ ਕਹਿੰਦਾ ਨਹੀਂ ਹੈਗੀਆਂ। ਜਾਲੀ ਜੀ ਹੈਗੀ ਆ, ਆਈ ਥਿੰਕ ਕੱਢ ਵੀ ਸਕਦੇ ਆਪਾਂ ਜੇ ਕੱਢਣੀ ਹੋਵੇ ਇਹਨਾਂ ਨੂੰ ਦੋਨਾਂ ਸਕਰੂ ਜਿਹਨਾਂ ਨੂੰ ਖੋਲ ਕੇ। ਜਾਲੀ ਹੈ ਮਾਮਾ, ਕੋਈ ਨਾ ਕੋਈ ਤਾਂ ਕਰੂਗੀ ਇਹ ਹੈ ਕਿ ਨਹੀਂ। ਬੋਰਨ ਬੀਟਾ ਪੀਣੇ से कद लंबा होता है उदा कप जहा केड़ी कंपनी दे है बाबा ये कंपनी मुंडा कहता दसनी नहीं। जे किसी चाहिए जे किसी चाहिए तो 5 रुपये देवांगे आप कंपनी का नाम दस सकते। इन्हों कहते ने थॉर एग्जॉस्ट थॉर नहीं कहते अच्छा मेगाट्रॉन कहते हैं मेगाट्रॉन एग्जॉस्ट की है ट्रैस्क अच्छा ड्रैगुला वाले दे मुंडा कहता चल पाइए। ये बंदी है ना हैगा ऊपर ला ना नहीं ऊपर ला ना हाँ ऊपर ला कर ला। परले पासे पैना तो इधर नट कसे देना नहीं यार इतने पैना है। आप खोलना तो नहीं पैना अरे खोल के मुझे स्कूल ही नहीं खोलना नहीं पैना यार एक काम कर सकते हैं एग्जॉस्ट कट ला बाहर नट कर देनी है शायद सीधे पा जाने चाहिए तो नहीं पा जाने चाहिए है क्यों मैं लगता तो पा जाने
ਆਪਾਂ ਨੂੰ ਉਹਦੀ ਉਹ ਉਚਾਈ ਚੀਜ਼ ਸਹੀ ਕਰਨੀ ਪੈਣੀ ਹੈ ਨਾ। ऐसा कर लेंगे, सारा नहीं करते, हल्का ही कर लेंगे ना। थोड़ा पानी ना नहीं पर दोनों कम करा ऊपर ला अंदर पासे प्यार के ना देख रहे हाँ ऊपर ला इतना नहीं होता ऊपर ला जरा अंदर नहीं होता कनेक्ट कर लिया कभी कहीं क्या नहीं है मैं पहले क्या कर लेगा कभी चक्कर बदल Don't make me laugh. क्या बना दे पे अपन मुझे ना स्ट्रॉन्ग है दिखा थोड़ी मैं बढ़ गई मोटी वो है मोबाइल वीडियो नाइस रहेगा जी एग्जॉस्ट अपना बिटला नट रह गया एक वो हूँ आप कसना क्योंकि उन्होंने कसने लिए एलगी भी चाहिए अपन तो मैं मेरे गराज के ਵਿੱਚ ਆਲਮੋਸਟ एवरी फकिंग थिंग इज अवेलेबल ਮੈਨੂੰ ਲੱਗਦਾ ਜਿਹੜੀ ਚੀਜ਼ ਚਾਹੀਦੀ ਆ ਉਹ ਹੁਣ ਲੋ ਜੀ ਮਿੱਤਰੋ ਐਗਜ਼ੌਸਟ ਆਪਾਂ ਪਾਤਾ ਆ ਹੁਣ ਤੁਹਾਨੂੰ ਬਾਈ ਸਾਡਾ ਮੋਟਰਸਾਈਕਲ ਸਟਾਰਟ ਕਰਕੇ ਦਿਖਾਊਗਾ ਧੁੱਪ 'ਚ ਲੈ ਗਿਆ ਧੁੱਪ 'ਚ ਲੈ ਗਿਆ ਚੱਲ ਕਰ ਸਟਾਰਟ ਉਂਗਲ ਵੀ ਸੜਨੀ ਪੱਟ ਵੀ ਸੜਨੇ ਆ ਕਰ ਸਟਾਰਟ